ਨੂਨ ਪਾ ਕੇ ਲਾ ਦੇ ਪਰੌਠੇ ਕਿ ਬਿਨਾਂ ਨੂਨ ਤੋਂ ਹੀ? बिना नून तो ही ला दे। दही पई है? दही तो पई है, सब्जी भी हैगी है। बस ठीक है। ऊँ ही अज जी कीता, हर रोज़ लैके आंदा ना तां करके अज मैं आपां भी परौंठे खा के देने आ। नहीं है ना? लो जी रोटी रेडी हो गई है खाने वास्ते। ये मूंगी की दाल है जी, तो धनिया पा के वधिया बनाई है, देसी घ्यो पा लिया आपां ते ये हत्थ दे पापा थोड़े जिहे पकौड़ियां पा लेंदे हुंदे दही दे विच, उन्हां नूं पसंद है। सो मैं अलग आ दही पा लूंगी, मैं नहीं खांदी। ते उन्हां ने भुजिया पा लिया विच पकौड़ियां, कहंदे वधिया लगदा इस तरह टेस्ट। सो चलो फिर आपां रोटी खाने पहले बैठ के, फिर तुहाडे नाल जिहड़ी गलबात करदे तुहानूं दसदे हैं भी आपां चुल्हे दा ट्राई।
ਲਓ ਜੀ ਆਪਾਂ ਜਿਹੜਾ ਸਾਰਾ ਕੰਮ ਧੰਦਾ ਨਿਮੇੜ ਲਿਆ ਘਰ ਦਾ ਤੇ ਨਿੱਕੇ ਮੋਟੇ ਘਰ ਦੇ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ ਹਾਊਸ ਵਾਈਫ ਨੂੰ ਘਰੇ ਆਪਾਂ ਨੂੰ ਸਾਰਾ ਦਿਨ ਘਰ ਦੇ ਕੰਮ ਚੱਲੀ ਜਾਂਦੇ ਆਹੀ ਰੋਜ਼ ਤੇ ਆਈ ਹੈ ਜਿਹੜਾ ਆਪਣਾ ਡੇਲੀ ਰੂਟੀਨ ਲੰਘ ਜਾਂਦਾ। ਸੋ ਥੋੜੇ ਜਿਹੇ ਕੱਪੜੇ ਪਏ ਸੀ ਧੋਣ ਵਾਲੇ ਮੈਂ ਕਿਹਾ ਚਲੋ ਉਹ ਵੀ ਵਾਸ਼ ਕਰ ਲਾਂਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸੌਰੀ ਕਹਿਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤੁਸੀਂ ਕਾਫੀ ਦਿਨਾਂ ਤੋਂ ਹੈ ਜਿਹੜੀ ਮੈਨੂੰ ਰਿਕੁਐਸਟ ਕਰ ਰਹੇ ਸੀ ਵੀ ਦੀਦੀ ਜਿਹੜਾ ਤੁਸੀਂ ਕੁੱਕ ਟੌਪ ਲੈ ਕੇ ਆਂਦਾ ਉਹਦਾ ਪ੍ਰਾਈਸ ਦੱਸੋ। ਬਹੁਤ ਮੈਨੂੰ ਕਮੈਂਟ ਆਏ ਮੇਰੇ ਵਿਊਵਰ ਸਬਸਕ੍ਰਾਈਬਰ ਦੇ ਮੇਰੀ YouTube ਫੈਮਿਲੀ ਦੇ ਸਾਰਿਆਂ ਦੀ ਮੈਨੂੰ ਕਮੈਂਟ ਬਹੁਤ ਜ਼ਿਆਦਾ ਆਏ ਤੇ ਸਾਰਿਆਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ। ਸੋ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜੀ ਵੀ ਤੁਸੀਂ ਮੈਨੂੰ ਜਿਹੜੀਆਂ ਵਧਾਈਆਂ ਦਿੱਤੀਆਂ ਮੇਰੇ ਨਵੇਂ ਕੁੱਕ ਟੌਪ ਲਈ ਕਿਉਂਕਿ ਕੋਈ ਵੀ ਚੀਜ਼ ਆਪਾਂ ਘਰੇ ਲੈ ਕੇ ਆਉਂਦੇ ਆ ਤਾਂ ਜਦੋਂ ਫਿਰ ਆਪਾਂ ਨੂੰ ਆਪਣਾ ਕੋਈ ਰਿਸ਼ਤੇਦਾਰ ਜਾਂ ਆਪਣਾ ਕੋਈ ਭੈਣ ਭਾਈ ਆਪਾਂ ਨੂੰ ਵਧਾਈਆਂ ਦਿੰਦਾ ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ ਵੀ ਹਾਂ ਇਹਨਾਂ ਨੇ ਆਪਾਂ ਨੂੰ ਨਵੀਂ ਚੀਜ਼ ਦੀਆਂ ਵਧਾਈਆਂ ਦਿੱਤੀਆਂ। ਸੋ ਥੈਂਕ ਯੂ ਜੀ ਸਾਰਿਆਂ ਦਾ। ਤੇ ਦੂਸਰੀ ਗੱਲ ਇਹ ਜੀ ਵੀ ਤੁਸੀਂ ਮੈਨੂੰ ਬਹੁਤ ਦਿਨਾਂ ਤੋਂ ਪੁੱਛ ਰਹੇ ਸੀਗੇ ਵੀ ਪ੍ਰਾਈਸ ਦੱਸਾਂ। ਮੈਂ ਕਿਹਾ ਵੀ ਚਾਹੇ ਪਹਿਲਾਂ ਮੈਂ ਘਰ ਦੇ ਕੰਮ ਧੰਦੇ ਨਿਬੇੜ ਲਾਂ ਤੇ ਫਿਰ ਆ ਜਿਹੜਾ ਤੁਹਾਨੂੰ ਪ੍ਰਾਈਸ ਦੱਸਾਂ ਚੁੱਲ੍ਹੇ ਦਾ ਤੇ ਇਹਦੇ ਬਾਰੇ ਵੀ ਇਹਦੇ ਮੈਨੂੰ ਕਿੰਨੇ ਟਾਈਮ ਦੀ ਵਾਰੰਟੀ ਮਿਲੀ ਹੈ ਕੁੱਕ ਟੌਪ ਦੀ ਤੇ ਮਤਲਬ ਕਿਵੇਂ ਸਾਰਾ ਕੁਝ ਇਹਦੀ ਸਾਫ਼ ਸਫਾਈ ਕਿਵੇਂ ਕਰਨੀ ਹੈ। ਸੋ ਮੈਂ ਉਸ ਦਿਨ ਵੀਡੀਓ ਬਣਾਈ ਸੀਗੀ ਸ਼ਾਇਦ ਮੇਰੇ ਮਾਈਂਡ ਚੋਂ ਨਿਕਲ ਗਿਆ ਤੇ ਉਸ ਤੋਂ ਬਾਅਦ ਜਿਹੜੇ ਹਰਫ ਦੇ ਐਗਜ਼ਾਮ ਸਟਾਰਟ ਹੋ ਗਏ ਸੀਗੇ ਸੋ ਉਹਨੂੰ ਵੀ ਫਿਰ ਪੜਾਉਣਾ ਹੁੰਦਾ ਤੇ ਉਹ ਛੇਤੀ ਹੈ ਜਿਹੜਾ ਘਰੇ ਆ ਜਾਂਦਾ। ਤੁਹਾਨੂੰ ਪਤਾ ਜਦੋਂ ਬੱਚੇ ਘਰੇ ਆ ਜਾਂਦੇ ਆ ਥੋੜਾ ਬਹੁਤਾ ਤੰਗ ਕਰਦੇ ਆ। ਸੋ ਮੰਮਾ ਮੈਨੂੰ ਆਹ ਬਣਾ ਕੇ ਦੇ ਆਹ ਬਣਾ ਕੇ ਦੇ ਤੇ ਫਿਰ ਉਹ ਖੇਡਣ ਲੱਗ ਜਾਂਦਾ। ਸੋ ਇਸ ਕਰਕੇ ਫਿਰ ਮੈਂ ਉਹਨੂੰ ਪੜ੍ਹਾਈ ਵੀ ਕਰਵਾਉਣੀ ਹੁੰਦੀ ਆ। ਉਹਦੇ ਪੇਪਰ ਆ ਜਿਹੜੇ ਕਾਫੀ ਦਿਨਾਂ ਤੋਂ ਚੱਲ ਰਹੇ ਆ ਸੋ ਉਹਦੇ 1-2 ਕੇ ਐਗਜ਼ਾਮ ਹੈ ਜਿਹੜੇ ਰਹਿ ਗਏ ਆ ਬਸ ਤੇ ਫਿਰ ਉਹਨੂੰ ਛੁੱਟੀਆਂ ਹੋ ਜਾਣਗੀਆਂ। ਤੇ ਅੱਜ ਮੇਰਾ ਟਾਈਮ ਲੱਗਿਆ ਜੀ ਅੱਜ ਵੀ ਮੇਰੇ ਥੋੜੇ ਬਹੁਤੇ ਅਜੇ ਕੰਮ ਪਏ ਸੀਗੇ ਤੁਹਾਡੇ ਲਈ ਤੁਹਾਨੂੰ ਪਤਾ ਵੀ ਵੀਡੀਓ ਸ਼ੂਟ ਕਰਨੀ। ਸੋ ਹੁਣ 12:30 ਦਾ ਟਾਈਮ ਹੋ ਚੁੱਕਿਆ ਦੁਪਹਿਰ ਦਾ। ਇਸ ਟਾਈਮ ਹੈ ਜਿਹੜੀ ਮੈਂ ਵੀਡੀਓ ਸ਼ੂਟ ਕਰ ਲੈਂਦੀ ਹਾਂ ਫਿਰ ਉਹਦੀ ਐਡੀਟਿੰਗ ਕਰਨੀ ਹੁੰਦੀ ਹੈ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਹੈ ਟਾਈਮ ਸਿਰ ਤੇ ਕਾਫੀ ਟਾਈਮ ਲੱਗ ਜਾਂਦਾ ਜੀ। ਤੇ ਬਸ ਇਸ ਤਰ੍ਹਾਂ ਬਿਜੀ ਹੁੰਦੇ ਆ ਸਾਰਾ ਦਿਨ। ਸੋ ਅੱਜ ਮੈਂ ਸੋਚਿਆ ਵੀ ਟਾਈਮ ਕੱਢ ਕੇ ਜਿਹੜੀ ਤੁਹਾਡੇ ਲਈ ਵੀਡੀਓ ਬਣਾਵਾਂ ਕਿਉਂਕਿ ਮੈਨੂੰ ਕੱਲ ਵੀ ਇੱਕ ਕਮੈਂਟ ਆਇਆ ਵੀ ਦੀਦੀ ਜਿਹੜਾ ਤੁਸੀਂ ਕੁੱਕ ਟੌਪ ਦਾ ਪ੍ਰਾਈਸ ਕਿਉਂ ਨਹੀਂ ਦੱਸ ਰਹੇ। ਸੋ ਮੈਂ ਇੱਕ ਜਾਣੇ ਨੂੰ ਜੇ ਰਿਪਲਾਈ ਕਰਦੀ ਜੀ ਮੈਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਦੱਸਣ ਵਾਸਤੇ ਤੇ ਫਿਰ ਐਵੇਂ ਪਤਾ ਵੀ ਨਹੀਂ ਚੱਲਦਾ। ਸੋ ਮੈਂ ਕਿਹਾ ਵੀ ਸਾਰੇ ਜਣਿਆਂ ਨੂੰ ਪਤਾ ਲੱਗ ਜੂ। ਬਹੁਤ ਮੈਨੂੰ ਇਹ ਵੀ ਕਮੈਂਟ ਆਏ ਵੀ ਦੀਦੀ ਅਸੀਂ ਖਰੀਦਣਾ ਚਾਹੁੰਦੇ ਹਾਂ। ਸੋ ਜ਼ਰੂਰ ਖਰੀਦੋ ਜੀ ਬਹੁਤ ਸੋਹਣਾ ਲੱਗਦਾ ਤੇ ਬਹੁਤ ਵਧੀਆ ਚੀਜ਼ ਹੈ। ਤੇ ਜਿਹੜੀ ਇਹਦੀ ਵਾਰੰਟੀ ਹੈ ਜੀ ਆਪਣੇ ਜਿਹੜੇ ਬਰਨਰ ਹੈ ਇਹਦੇ ਵਿੱਚ ਉਹਨਾਂ ਦੀ ਬਰਨਰਾਂ ਦੀ ਜਿਹੜੀ ਵਾਰੰਟੀ ਹੈਗੀ ਉਹ 5 ਸਾਲਾਂ ਦੀ ਹੈ ਯਾਨੀ ਕਿ 5 ਸਾਲਾਂ ਦੇ ਅੰਦਰ ਅੰਦਰ ਉਹਨਾਂ ਵਿੱਚ ਕੋਈ ਵੀ ਖਰਾਬੀ ਆਉਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਨਾਲ ਖਰਾਬ ਹੁੰਦੇ ਆ ਜਾਂ ਉਹ ਕਾਲੇ ਪੈ ਜਾਂਦੇ ਆ ਜਾਂ ਚੱਲਣੋਂ ਹਟ ਜਾਂਦੇ ਆ ਤਾਂ ਆਪਾਂ ਨੂੰ ਚੇਂਜ ਕਰਕੇ ਜਿਹੜਾ ਕੰਪਨੀ ਦੇਊਗੀ 5 ਸਾਲਾਂ ਦੇ ਅੰਦਰ ਅੰਦਰ। ਜਿਹੜੀ ਇਹਦੀ ਬੋਡੀ ਬਣੀ ਹੋਈ ਹੈ ਗਲਾਸ ਦੀ ਤੇ ਉਹਦੀ ਜਿਹੜੀ ਵਾਰੰਟੀ ਆਪਾਂ ਨੂੰ 1 ਸਾਲ ਦੀ ਹੈ ਪੱਕਾ ਬਿੱਲ ਕੱਟ ਕੇ ਜਿਹੜਾ ਆਪਾਂ ਨੂੰ ਵਧੀਆ ਸਾਰਾ ਕੁਝ ਤੁਹਾਨੂੰ ਜਿਹੜਾ ਸ਼ਾਪ ਤੋਂ ਮਿਲੂਗਾ ਤੇ ਤੁਸੀਂ ਆਪਣੀ ਕਿਸੇ ਵੀ ਹੈ ਜਿਹੜੀ ਨੇੜੇ ਦੀ ਮਾਰਕੀਟ 'ਚੋਂ ਜਾ ਕੇ ਖਰੀਦ। ਤੇ ਜਿਹੜਾ ਇਸ ਦਾ ਗਲਾਸ ਹੈ ਜੀ ਗਲਾਸ ਦੀ ਜਿਹੜੀ ਬੋਡੀ ਬਣੀ ਹੋਈ ਹੈ ਕੁੱਕ ਟੌਪ ਦੀ ਉਹਦੀ 1 ਸਾਲ ਦੀ ਵਾਰੰਟੀ ਹੈ। ਕਿਸੇ ਤਰ੍ਹਾਂ ਕਾਰਨ ਵੀ ਉਹ ਟੁੱਟਦਾ ਹੈ ਗਲਾਸ ਤਾਂ ਤੁਹਾਨੂੰ ਜਿਹੜਾ ਕੰਪਨੀ ਹੈ 1 ਸਾਲ ਦੇ ਅੰਦਰ ਅੰਦਰ ਉਹ ਚੇਂਜ ਕਰਕੇ ਦੇਊਗੀ। ਕਦੋਂ ਵੀ 1 ਸਾਲ ਦੇ ਅੰਦਰ ਅੰਦਰ ਜਦੋਂ ਵੀ ਤੁਹਾਡੀ ਵੀ ਕੋਈ ਵੀ ਰਿਪੇਅਰ ਕਰਵਾਉਣੀ ਹੈ ਤੁਸੀਂ ਗਲਾਸ ਦੀ ਉਹ ਕੰਪਨੀ ਵੱਲੋਂ ਹੋਊਗੀ। ਸੋ ਇਹ ਆਪਾਂ ਨੂੰ ਵਧੀਆ ਵਾਰੰਟੀ ਗਰੰਟੀ ਕੰਪਨੀ ਦੀ ਚੀਜ਼ 'ਚ ਮਿਲ ਜਾਂਦੀ ਹੈ। ਤੇ ਇਹਦਾ ਜਿਹੜਾ ਪ੍ਰਾਈਸ ਹੈ ਜੀ 4500 ਰੁਪਏ ਦਾ ਮੈਨੂੰ ਬਿੱਲ ਕੱਟ ਕੇ ਉਹਨਾਂ ਨੇ ਦਿੱਤਾ ਹੈਗਾ। ਸੋ ਜੇ ਆਪਾਂ 1-2 ਦੁਕਾਨਾਂ ਤੇ ਟਰਾਈ ਕਰ ਲੈਂਦੇ ਆ ਤਾਂ ਆਪਾਂ ਨੂੰ ਥੋੜਾ ਜਿਹਾ ਪ੍ਰਾਈਸ ਦਾ ਫਰਕ ਪੈ ਜਾਂਦਾ। ਸੋ ਅਲੱਗ-ਅਲੱਗ ਪ੍ਰਾਈਸ ਹੈ ਜਿਹੜਾ ਜਾਂ ਥੋੜਾ ਬਹੁਤਾ ਫਰਕ ਤਾਂ ਪਈ ਜਾਂਦਾ ਜੀ। ਆਪਾਂ 1-2 ਦੁਕਾਨਾਂ ਤੇ ਜਾ ਕੇ ਜਿਹੜਾ ਟਰਾਈ ਕਰ ਲੈਂਦੇ ਇੱਕ ਵਾਰੀ ਆਪਾਂ ਪਤਾ ਕਰ ਲੈਂਦੇ ਆ। ਸੋ ਕਿਸੇ ਸ਼ਾਪ ਤੇ 100-150 ਦਾ ਆਪਾਂ ਨੂੰ ਫਰਕ ਪੈ ਬਾਕੀ ਆਪਾਂ ਲੇਡੀਜ਼ ਜਦੋਂ ਵੀ ਕੋਈ ਸ਼ਾਪਿੰਗ ਕਰਨ ਜਾਂਦੇ ਆ ਜੀ ਆਪਾਂ ਜ਼ਰੂਰ ਹੈ ਜਿਹੜਾ ਹਰ ਇੱਕ ਚੀਜ਼ ਦੇ ਵਿੱਚ ਰੇਟ ਹੈ ਲੈਸ ਕਰਵਾਉਣਾ ਹੀ ਹੁੰਦਾ। ਸੋ ਇਹੀ ਸੀਗਾ ਜੀ ਤੁਹਾਨੂੰ ਦੱਸਣਾ। ਤੁਸੀਂ ਬਹੁਤ ਕਮੈਂਟ ਕਰ ਰਹੇ ਸੀਗੇ ਤੇ ਜਿਹੜਾ ਇਹਦਾ ਚੁੱਲ੍ਹੇ ਦਾ ਮੈਨੂੰ ਸੁੱਖ ਬਹੁਤ ਹੋ ਗਿਆ ਜੀ ਜਿਹੜਾ ਮੈਂ ਨਵਾਂ ਕੁੱਕ ਟੌਪ ਲੈਤਾ। ਪਹਿਲਾਂ ਮੈਨੂੰ ਕਾਫੀ ਟਾਈਮ ਲੱਗ ਜਾਂਦਾ ਸੀਗਾ ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਸਾਈਜ਼ ਦੇ 3 ਬਰਨਰ ਹੈ। ਹੁਣ ਜਿਹੜਾ ਮੇਰਾ ਕੰਮ 1.5 ਘੰਟੇ ਦੇ ਵਿੱਚ ਹੁੰਦਾ ਸੀਗਾ ਖਾਸ ਕਰ ਸ਼ਾਮ ਨੂੰ ਜਦੋਂ ਮੈਂ ਡਿਨਰ ਦੀ ਤਿਆਰੀ ਕਰਨੀ ਸੀ ਤਾਂ ਮੈਨੂੰ 1-1.5 ਘੰਟਾ ਲੱਗਦਾ ਸੀ। ਹੁਣ ਮੇਰਾ ਅੱਧੇ ਘੰਟੇ ਦੇ ਵਿੱਚ ਹੀ ਜਿਹੜਾ ਉਹ ਕੰਮ ਹੋ ਜਾਂਦਾ ਕਿਉਂਕਿ ਜਿਹੜਾ ਸਭ ਤੋਂ ਵੱਡਾ ਬਰਨਰ ਹੈ ਉਹਦੇ ਉੱਪਰ ਮੈਂ ਰੋਟੀ ਬਣਾ ਲੈਂਦੀ ਹੈ। ਮੀਡੀਅਮ ਸਾਈਜ਼ ਦਾ ਬਰਨਰ ਹੈ ਉਹਦੇ ਉੱਪਰ ਦਾਲ ਸਬਜ਼ੀ ਨੂੰ ਤੜਕਾ ਲਗਾ ਕੇ ਰੱਖ ਦਿੰਦੀ ਹੈ ਤੇ ਜਿਹੜਾ ਸਭ ਤੋਂ ਛੋਟਾ ਬਰਨਰ ਹੈ ਉਹਦੇ ਉੱਪਰ ਮੈਂ ਦੁੱਧ ਰੱਖ ਦਿੰਦੀ ਹਾਂ ਗਰਮ ਹੋਈ ਜਾਂਦਾ। ਸੋ ਕਿਚਨ ਦੇ ਵਿੱਚ ਆਲਮੋਸਟ ਹੈ ਜਿਹੜਾ ਮੈਨੂੰ ਟਾਈਮ ਅੱਧਾ ਕੁ ਘੰਟਾ ਲੱਗ ਜਾਂਦਾ। ਹੁਣ ਮੈਨੂੰ ਬਹੁਤ ਘੱਟ ਟਾਈਮ ਦੇ ਵਿੱਚ ਹੈ ਜਿਹੜਾ ਮੇਰਾ ਕੰਮ ਨਿਬੜ ਜਾਂਦਾ ਹੈ। ਤੇ ਕਈ ਵਾਰ ਹੁਣ ਜਿਵੇਂ ਆਪਣੇ ਘਰੇ ਹੁਣ ਆਪਾਂ ਬਰਥਡੇ ਸੈਲੀਬ੍ਰੇਸ਼ਨ ਕਰ ਲੈਂਦੇ ਹਾਂ ਛੋਟੀ ਮੋਟੀ ਪਾਰਟੀ ਕਰ ਲੈਂਦੇ ਹਾਂ ਤੇ ਇਹ ਜਿਹੜਾ ਮੈਂ ਵੱਧ ਸਪੇਸ ਵਾਲਾ ਲੈਤਾ ਚੁੱਲ੍ਹਾ ਇਹ ਤੁਸੀਂ ਜ਼ਰੂਰ ਦੇਖਣਾ ਜਦੋਂ ਖਰੀਦਣ ਜਾਣਾਗਾ ਸ਼ਾਪ ਤੇ। ਇਹਦੇ ਵਿੱਚ ਅਲੱਗ-ਅਲੱਗ ਮਾਡਲ ਆਉਂਦੇ ਆ ਆਪਾਂ ਨੂੰ। ਸੋ ਜਿਹੜਾ ਇਹ ਵਾਲਾ ਮੈਂ ਮਾਡਲ ਲੈਤਾ ਗਾ ਇਹਦੇ ਵਿੱਚ ਹੈ ਜਿਹੜੀ ਸਪੇਸ ਹੈ ਬਰਨਰ ਦੇ ਵਿੱਚ ਥੋੜੀ ਜਿਹੀ ਵੱਧ ਬਣੀ ਹੋਈ ਹੈ ਕਿਉਂਕਿ ਜਦੋਂ ਵੀ ਆਪਾਂ ਕੋਈ ਵੱਡਾ ਬਰਤਨ ਰੱਖਦੇ ਹਾਂ ਜਿਵੇਂ ਕੋਈ ਗੈਸਟ ਆਉਂਦੇ ਆ ਘਰੇ ਆਪਾਂ ਵੱਧ ਕੁਆਂਟੀਟੀ ਦੇ ਵਿੱਚ ਖਾਣਾ ਬਣਾਉਣਾ ਹੈ ਤਾਂ ਵੱਡੇ ਬਰਤਨ ਰੱਖਣੇ ਆ ਜਿਹੜੇ ਈਜ਼ੀ ਹੋ ਜਾਂਦੇ ਆਪਾਂ ਨੂੰ ਖਾਣਾ ਕੁੱਕ ਕਰਨਾ।
ਤੇ ਮੈਂ ਆਸ ਕਰਦੀ ਹਾਂ ਜੀ ਵੀ ਤੁਹਾਨੂੰ ਸਾਰਿਆਂ ਨੂੰ ਹੈ ਜਿਹੜੀ ਮੇਰੀ ਇਹ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ ਬਹੁਤ ਵਧੀਆ ਲੱਗੀ ਹੋਊਗੀ। ਸੋ ਜੇ ਤੁਹਾਨੂੰ ਮੇਰੀ ਵੀਡੀਓ ਹੈ ਥੋੜੀ ਜਿਹੀ ਵੀ ਯੂਜ਼ਫੁਲ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਤੇ ਤੁਹਾਡੇ ਜਿੰਨੇ ਵੀ ਫੈਮਿਲੀ ਤੇ ਫਰੈਂਡਸ ਨੇ ਤੁਸੀਂ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ। ਤੇ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਤੁਹਾਨੂੰ ਪਤਾ ਹੀ ਹੈ ਆਪਣੇ ਚੈਨਲ ਤੇ ਕਿਸ ਤਰ੍ਹਾਂ ਦੀਆਂ ਵੀਡੀਓਜ਼ ਆਉਂਦੀਆਂ ਨੇ। ਪੰਜਾਬੀ ਕਲਚਰ ਨੂੰ ਰਿਲੇਟਡ ਤੇ ਕੁਕਿੰਗ ਦੀਆਂ ਵੀਡੀਓਜ਼ ਤੁਹਾਨੂੰ ਬਹੁਤ ਵਧੀਆ ਵੀਡੀਓਜ਼ ਮਿਲਦੀਆਂ ਨੇ। ਸੋ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਨਾ ਹੈ ਜੀ ਰੈੱਡ ਬਟਨ ਨੂੰ ਦੱਬ ਕੇ। ਰੈੱਡ ਬਟਨ ਨੂੰ ਦੱਬਣ ਤੋਂ ਬਾਅਦ ਇੱਕ ਘੰਟੀ ਦਾ ਆਈਕਨ ਆਊਗਾ, ਉਹਨੂੰ ਵੀ ਤੁਸੀਂ ਆ ਜਿਹੜਾ ਪ੍ਰੈਸ ਕਰ ਲੈਣਾ। ਉਹਦੇ ਨਾਲ ਤੁਹਾਡੇ ਕੋਲ ਮੇਰੀ ਲੇਟੈਸਟ ਜਿਹੜੀ ਵੀ ਮੈਂ ਵੀਡੀਓ ਪਾਇਆ ਕਰੂੰਗੀ ਉਹ ਸਭ ਤੋਂ ਪਹਿਲਾਂ ਪਹੁੰਚ ਆਇਆ ਕਰੂਗੀ। ਸੋ ਇੰਨਾ ਕੁ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਜੇ ਤੁਸੀਂ ਪੁੱਛ ਰਹੇ ਸੀ ਤੁਹਾਡੀ ਡਿਮਾਂਡ 'ਤੇ ਜਿਹੜੀ ਮੈਂ ਇਹ ਵੀਡੀਓ ਬਣਾਈ ਹੈ। ਸੋ ਥੈਂਕ ਯੂ ਸੋ ਮਚ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਵਾਸਤੇ। ਆਪਾਂ ਕਿਸੇ ਫਿਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ।